हाँ जी नमस्कार जी, स्वागत है तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਪੰਜਾਬ ਦੇ ਜਿਹੜੇ ਕੋਆਪਰੇਟਿਵ ਬੈਂਕ ਦੇ ਜਿਹੜੇ ਐਗਜ਼ਾਮ ਹੋਣੇ ਸੀ ਉਹਨਾਂ ਦੀ ਜਿਹੜੀ ਡੇਟ ਹੈ ਉਹ ਚੇਂਜ ਕਰ ਦਿੱਤੀ ਗਈ ਹੈ ਤੇ ਨਿਊ ਡੇਟ ਜਿਹੜੀ ਅਨਾਉਂਸ ਕੀਤੀ ਗਈ ਹੈ ਆਫੀਸ਼ੀਅਲ ਸਾਈਟ ਤੇ। ਤਾਂ ਉਹੀ ਆਪਾਂ ਦੇਖਦੇ ਹਾਂ ਕਿ ਜਿਹੜੀ ਇਹਦੀਆਂ ਡੇਟਸ ਚੇਂਜ ਕਰਕੇ ਕੀ ਰੱਖ ਦਿੱਤੀ ਗਈਆਂ ਨੇ। ਤਾਂ ਆਪਾਂ ਆਫੀਸ਼ੀਅਲ ਸਾਈਟ ਤੇ ਚੱਲਦੇ ਹਾਂ ਤੇ ਇੱਥੇ ਤੁਸੀਂ ਦੇਖ ਸਕਦੇ ਹੋ pscv.in, ਠੀਕ ਹੈ, ਪੰਜਾਬ ਸਟੇਟ ਕੋਆਪਰੇਟਿਵ ਬੈਂਕ ਜਿਹੜੇ ਦੀ ਆਫੀਸ਼ੀਅਲ ਸਾਈਟ ਹੈ। ਆਪਾਂ ਇੱਥੇ ਆ ਚੁੱਕੇ ਹਾਂ ਤੇ ਇੱਥੇ ਫਲੈਸ਼ ਹੋ ਰਿਹਾ, ਤੁਸੀਂ ਇੱਥੇ ਉੱਪਰ ਦੇਖ ਸਕਦੇ ਹੋ ਵੈਲਕਮ ਟੂ ਦੀ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਆਫੀਸ਼ੀਅਲ ਸਾਈਟ ਹੈ। ਤੇ ਇਹਦੇ ਉੱਤੇ ਦੇਖੋ ਐਗਜ਼ਾਮੀਨੇਸ਼ਨ ਸ਼ਡਿਊਲ ਜਿਹੜਾ ਹੈਗਾ ਐਗਜ਼ਾਮ ਦਾ CDEO 29/8/2021, ਮੈਨੇਜਰ ਦਾ 29/8/2021, ਸੀਨੀਅਰ ਮੈਨੇਜਰ ਦਾ 28/8/2021, IT ਆਫਿਸਰ ਦਾ 28/8/2021, ਉਸ ਤੋਂ ਬਾਅਦ ਸਟੈਨੋਟਾਈਪਿਸਟ ਦਾ 28/8/2021, ਠੀਕ ਹੈ। ਤਾਂ ਇਹ ਸਾਰੇ ਜਿਹੜੇ ਹੈਗੇ ਨੇ ਮਤਲਬ ਜਿੰਨੇ ਵੀ ਆਪਣੇ ਐਗਜ਼ਾਮ ਸੀਗੇ ਕਲਰਕ ਤੋਂ ਲੈ ਕੇ ਆਫਿਸਰ ਟੈਕਨੋਲੋਜੀ ਸਟੈਨੋਟਾਈਪਿਸਟ ਦੇ ਸਾਰਿਆਂ ਦੀ ਜਿਹੜੀ ਐਗਜ਼ਾਮ ਡੇਟ ਹੈ 28 ਤੇ 29 ਤਰੀਕ ਜਿਹੜੀ ਹੈਗੀ ਹੈ ਉਹ ਕਰ ਦਿੱਤੀ ਗਈ ਹੈ, ਠੀਕ ਹੈ ਜੀ। ਤਾਂ ਅਜੇ ਇਹ PDF ਫਾਰਮ ਦੇ ਵਿੱਚ ਇਹ ਆਫੀਸ਼ੀਅਲ ਮਤਲਬ ਆਫੀਸ਼ੀਅਲ ਸਾਈਟ ਦੇ ਉੱਤੇ ਆ ਚੁੱਕਿਆ। PDF ਫਾਰਮ ਦੇ ਵਿੱਚ ਅਜੇ ਨਹੀਂ ਇਹਨਾਂ ਨੇ ਜਿਹੜਾ ਹੈਗਾ ਦਿੱਤਾ ਹੈ, ਪਰ ਇਹਨਾਂ ਦੀ ਜਿਹੜੀ ਆਫੀਸ਼ੀਅਲ ਸਾਈਟ ਹੈ ਇਹਦੇ ਉੱਤੇ ਜਦੋਂ ਆ ਜਾਂਦਾ ਤਾਂ ਆਪਾਂ ਮੰਨ ਸਕਦੇ ਹਾਂ ਕਿ ਹਾਂ ਜਿਹੜਾ ਐਗਜ਼ਾਮ ਦੀ ਡੇਟ ਹੈ ਉਹ 28/29 ਹੁਣ ਇਹਨਾਂ ਨੇ ਕਰ ਦਿੱਤੀ ਗਈ ਹੈ ਜਿਹੜੇ ਵੀ ਐਗਜ਼ਾਮ ਨੇ, ਠੀਕ ਹੈ। ਕਲਰਕ ਦੀ ਜਿਹੜੀ ਐਗਜ਼ਾਮ ਜਿਹੜੀ ਰਹੂਗੀ ਉਹ ਆਪਣੀ ਰਹੂਗੀ 29 ਤਰੀਕ ਤੇ ਬਾਕੀ ਜਿਹੜੇ IT ਵਾਲੇ ਜਿਹੜੇ ਐਗਜ਼ਾਮ ਨੇ ਉਹਨਾਂ ਦੀ ਜਿਹੜੀ ਹੈਗੀ ਹੈ 28 ਤਰੀਕ ਜਿਹੜੀ ਹੈਗੀ ਹੈ ਉਹ ਕਰ ਦਿੱਤੀ ਗਈ ਹੈ, ਯਾਨੀ ਕਿ 29-28 ਨੂੰ ਜਿਹੜਾ ਤੁਹਾਡੇ ਐਗਜ਼ਾਮ ਨੇ ਉਹ ਕੰਡਕਟ ਕਰਵਾਏ ਜਾਣਗੇ। ਫਿਰ ਵੀ ਇਸ ਦੇ ਰਿਲੇਟਡ ਕਿਸੇ ਨੂੰ ਕੋਈ ਕੁਐਰੀ ਹੋਵੇ ਤਾਂ ਨੀਚੇ ਕਮੈਂਟ ਜਿਹੜਾ ਹੈਗਾ ਉਹ ਕਰਕੇ ਪੁੱਛ ਸਕਦਾ। ਥੈਂਕ ਯੂ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਧੰਨਵਾਦ।